ਸਲੋਕ ਮਹੱਲਾ ਪੰਜਵਾ। ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰ ਕਾ ਨਾਉ, ਮਾਨ ਤਨ ਹਿਰਦੈ ਸਿਮਰ ਹਰ, ਆਠ ਪਹਿਰ ਗੁਣ ਗਾਉ। ਉਪਦੇਸ਼ ਸੁਣਹੋ ਤੁਮ ਗੁਰ ਸਿੱਖੋ, ਸੱਚਾ ਇਹੈ ਸੁਆਉ, ਜਨਮ ਪਦਾਰਥ ਸਫਲ ਹੋਏ, ਮਨ ਮਹਿ ਲਾਏ ਹੋ ਪਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ, ਨਾਨਕ ਨਾਮ ਜਪਤ ਸੁਖ ਉਪਜੈ, ਦਰਗਹਿ ਪਾਈਐ ਥਾਉ। ਮਹੱਲਾ ਪੰਜਵਾ। ਨਾਨਕ ਨਾਮ ਧਿਆਈਐ ਗੁਰ ਪੂਰਾ ਮਤ ਦੇ, ਭਾਣੈ ਜਪ ਤਪ ਸੰਜਮੋ, ਭਾਣੈ ਹੀ ਕੱਢ ਲਏ। ਭਾਣੈ ਜਪ ਤਪ ਸੰਜਮੋ, ਭਾਣੈ ਹੀ ਕੱਢ ਲੇ। ਭਾਣੈ ਜੋਨ ਭਵਾਈਐ, ਭਾਣੈ ਬਖਸ਼ ਕਰੇ, ਭਾਣੈ ਦੁਖ ਸੁਖ ਭੋਗੀਐ, ਭਾਣੈ ਕਰਮ ਕਰੇ। ਭਾਣੈ ਮਿੱਟੀ ਸਾਜ ਕੈ, ਭਾਣੈ ਜੋਤ ਧਰੇ, ਭਾਣੈ ਭੋਗ ਭੋਗਾਏ ਦਾ, ਭਾਣੈ ਮਨਹੈ ਕਰੇ। ਹਾਂਜੀ, ਇਹ ਪਾਠ ਜਿਹੜਾ ਹੈ ਇਹਨੂੰ ਥੋੜ੍ਹਾ ਭਾਰਾ ਕਰਕੇ ਜਿਵੇਂ ਮਨ੍ਹਾ ਕਰ ਦੇਣਾ, ਇਸ ਤਰ੍ਹਾਂ ਇਸ ਪਾਠ ਨੂੰ ਭਾਣੈ ਮਨਹੈ ਕਰੇ ਥੋੜ੍ਹਾ ਭਾਰਾ ਕਰਕੇ ਬੋਲਿਆ ਜਾਵੇਗਾ। ਜਿਵੇਂ ਗੁਰਮੁਖਾਂ ਨੇ ਪਾਠ ਕੀਤਾ ਹੈ, ਇਸੇ ਤਰ੍ਹਾਂ ਹੀ ਇਹ ਪਾਠ ਥੋੜ੍ਹਾ ਭਾਰਾ ਕਰਕੇ ਮਨਹੈ ਕਰੇ, ਵੀ ਮਨ੍ਹਾ ਕਰ ਦੇਣਾ, ਰੋਕ ਦੇਣਾ, ਇਹ ਇਸ ਤਰ੍ਹਾਂ ਹੀ ਪਾਠ ਕਰਨਾ ਹੈ ਜੀ। ਹਾਂਜੀ। ਭਾਣੈ ਭੋਗ ਭੋਗਾਏ ਦਾ, ਭਾਣੈ ਮਨਹੈ ਕਰੇ, ਭਾਣੈ ਨਰਕ ਸੁਰਗ ਅਵਤਾਰੇ, ਭਾਣੈ ਧਰਨ ਪਰੇ। ਭਾਣੈ ਹੀ ਜਿਸ ਭਗਤੀ ਲਾਏ, ਨਾਨਕ ਵਿਰਲੇ ਹੇ ਪੌੜੀ, ਵਡਿਆਈ ਸੱਚੇ ਨਾਮ ਕੀ, ਹਉ ਜੀਵਾ ਸੁਣ ਸੁਣੇ, ਪਸ਼ੂ ਪ੍ਰੇਤ ਅਗਿਆਨ ਉਧਾਰੇ ਇੱਕ ਖਣੇ। ਦਿਨ ਸਰੈਣ ਤੇਰਾ ਨਾਉ, ਸਦਾ ਸਦ ਜਾਪੀਐ, ਤ੍ਰਿਸ਼ਨਾ ਭੁੱਖ ਵਿਕਰਾਲ, ਨਾਏ ਤੇਰਾ ਧਰਾਪੀਐ। ਤ੍ਰਿਸ਼ਨਾ ਭੁੱਖ ਵਿਕਰਾਲ, ਨਾਏ ਤੇਰਾ ਧਰਾਪੀਐ। ਰੋਗ ਸੋਗ ਦੁੱਖ ਵੰਜੈ, ਜਿਸ ਨਾਉ ਮਨ ਵਸੈ, ਤਿਸਹਿ ਪ੍ਰਾਪਤ ਲਾਲ, ਜੋ ਗੁਰ ਸਬਦੀ ਰਸੈ। ਖੰਡ ਬ੍ਰਹਿਮੰਡ ਬੇਅੰਤ, ਉਧਾਰਣ ਹਾਰਿਆ, ਤੇਰੀ ਸੋਭਾ ਤੁਧ, ਸੱਚੇ ਮੇਰੇ ਪਿਆਰਿਆ। ਸਲੋਕ ਮਹੱਲਾ ਪੰਜਵਾ। ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ, ਰੰਗ ਕਸੁੰਭੈ ਭੁੱਲੀ, ਤਉ ਸੱਜਣ ਕੀ ਮੈਂ ਕੀਮ ਨਾ ਪਾਉਦੀ, ਹਉ ਤੁਧ ਬਿਨ ਅੱਡ ਨਾ ਲਹਿਦੀ। ਮਹੱਲਾ ਪੰਜਵਾ। ਸਾਸ ਵਿਰਾਇਣ ਨਾਨਕ ਜੀਓ, ਸਸੁਰਾ ਵਾਦੀ, ਜੇਠੋ ਪਉ ਪਉ ਲੂ ਹੈ, ਹੱਬੇ ਭਸ ਪੁਣੇ ਦੇ ਵਤਨ, ਜਾ ਮੈਂ ਸੱਜਣ ਤੂੰ ਹੈ ਪੌੜੀ। ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ, ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ, ਰੰਗ ਕਸੁੰਭੈ ਭੁੱਲੀ, ਤੋ ਸੱਜਣ ਕੀ ਮੈਂ ਕੀਮ ਨਾ ਪਾਉਂਦੀ, ਹਉ ਤੁਧ ਬਿਨ ਅੱਡ ਨਾ ਰਹਿੰਦੀ। ਸੱਸ ਵਿਰਾਇਣ ਨਾਨਕ ਜੀਓ, ਸਸੁਰਾ ਵਾਦੀ, ਜੇਠੋ ਪਉ ਪਉ ਲੂ ਹੈ, ਹੱਬੇ ਭਸ ਪੁਣੇਂਦੇ ਵਤਨ, ਹੱਬੇ ਭਸ ਪੁਣੇਂਦੇ ਵਤਨ, ਜਾ ਮੈਂ ਸੱਜਣ ਤੂੰ ਹੈ ਪੌੜੀ। ਜਿਸ ਤੂੰ ਉਠਾ ਚਿੱਤ, ਤਿਸ ਦਰਦ ਨਿਵਾਰਣੋ, ਜਿਸ ਤੂੰ ਉਠਾ ਚਿੱਤ, ਤਿਸ ਕਦੇ ਨਾ ਹਾਰਣੋ, ਜਿਸ ਮਿਲਿਆ ਪੂਰਾ ਗੁਰੂ, ਸੋ ਸਰ ਪਰ ਤਾਰਣੋ, ਜਿਸ ਨੂੰ। ਇਹ ਸਰ ਪਰ ਪਾਠ ਜਿਹੜਾ ਹੈ ਇਹ ਇਕੱਠਾ ਹੀ ਹੈ, ਕਈ ਵਾਰੀ ਆਪਾਂ ਸਰ ਪਰ ਤਾਰ ਨੂੰ ਪੜ੍ਹ ਜਾਂਦੇ ਹਾਂ। ਸਰ ਪਰ ਦਾ ਅਰਥ ਜ਼ਰੂਰ ਬਾ ਜ਼ਰੂਰ ਕਰਦੇ ਹਨ ਮਹਾਂਪੁਰਖ, ਤੋਂ ਇਸ ਕਰਕੇ ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰ ਤਾਰਨੋ, ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਜਾਵੇ ਗੁਰੂ ਸਾਹਿਬ ਜੀ, ਫਿਰ ਜ਼ਰੂਰ ਬਾ ਜ਼ਰੂਰ ਉਹਨੂੰ ਤਾਰ ਦਿੰਦੇ ਹਨ, ਭਵਜਲ ਸੰਸਾਰ ਤੋਂ ਤਰ ਜਾਂਦਾ ਹੈ। ਅਤੇ ਇਸ ਕਰਕੇ ਸਰ ਪਰ ਪਾਠ ਜਿਹੜਾ ਹੈ ਇਕੱਠਾ ਹੀ ਕਰਨਾ ਹੈ ਜੀ। ਹਾਂਜੀ। ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰ ਤਾਰਨੋ, ਜਿਸ ਨੂੰ ਲਾਏ ਸੱਚ ਤਿਸ ਸੱਚ ਸੰਭਾਲਣੋ,
ਜਿਸ ਆਇਆ ਹੱਥ ਨਿਧਾਨ ਸੋ ਰਹਿਆ ਭਾਲਣੋ, ਜਿਸਨੋ ਇੱਕੋ ਰੰਗ ਭਗਤ ਸੋ ਜਾਣਣੋ, ਉਹ ਸਭਨਾ ਕੀ ਰੇਣ ਬਿਰਹੀ ਚਾਰਣੋ, ਸਭ ਤੇਰੇ ਚੋਜ ਵਿਡਾਣ ਸਭ ਤੇਰਾ ਕਾਰਣੋ। ਸਲੋਕ ਮਹੱਲਾ ਪੰਜਵਾ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ, ਛੋੜਿਆ ਹੱਬ ਕਿਜ ਤਿਆਗੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ, ਛੋੜਿਆ ਹੱਬ ਕਿਛ ਤਿਆਗੀ, ਹੱਬ ਕਿਜ ਤਿਆਗੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ, ਛੋੜਿਆ ਹੱਬ ਕਿਜ ਤਿਆਗੀ। ਹੱਬੇ ਸਾਕ ਕੂੜਾਵੇ ਡਿੱਠੇ ਤੋ ਪੱਲੇ ਤੈਡੈ ਲਾਗੀ। ਮਹੱਲਾ ਪੰਜਵਾ। ਨਾਨਕ ਜੀ ਤੇ ਜਮਕ ਹੈ ਛੋਟੀ ਜਿਹੀ, ਵੰਜਾਈ ਤੇ ਵਿਸਰਾਮ ਪੂਰਨ ਲੱਗਦਾ ਹੈ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ, ਛੋੜਿਆ ਹੱਬ ਕਿਜ ਤਿਆਗੀ। ਹਾਂਜੀ, ਅਗਲੀ ਜੋ ਪੰਕਤੀ ਹੈ, ਹੱਬੇ ਸਾਕ ਕੁੜਾਵੇ ਡਿੱਠੇ ਤਾਉ ਪੱਲੇ ਤੈਂਡੈ ਲਾਗੀ, ਇਹ ਪਾਠ ਵੀ ਬਿੰਦੀ ਦੇ ਸਹਿਤ ਤੈਂਡੈ ਹੀ ਕਰਨਾ ਹੈ, ਜਿਵੇਂ ਮਹਾਂਪੁਰਖ ਕਥਾ ਦੇ ਵਿੱਚ ਕਰਦੇ ਹਨ, ਤੋ ਇਸੇ ਤਰ੍ਹਾਂ ਬਿੰਦੀ ਦੇ ਨਾਲ ਹੀ ਪਾਠ ਜਿਹੜਾ ਹੈ ਸ਼ੁੱਧ ਹੈ ਜੀ। ਹਾਂਜੀ, ਮਹੱਲਾ ਪੰਜਵਾ। ਫਿਰਦੀ ਫਿਰਦੀ ਨਾਨਕ ਜੀਓ ਹੋ ਫਾਵੀ ਥੀ, ਬਹੁਤ ਦਿਸਾਵਰ ਧੰਦਾ ਤਾ ਹੋ ਸੁਖ ਸੁਖਾਲੀ ਸੁੱਤੀ, ਜਾ ਗੁਰ ਮੇਲ ਸੱਜਣ ਮੈਂ ਲੱਦਾ ਪੌੜੀ, ਸਭੇ ਦੁੱਖ ਸੰਤਾਪ ਜਾਂ ਤੁਦਹੋ ਭੁੱਲੀਐ, ਜੇ ਕੀਚਨ ਲੱਖ ਉਪਾਵ ਤਾਂ ਕਹੀ ਨਾ ਭੁੱਲੀਐ, ਜਿਸ ਨੋ ਵਿਸਰੈ ਨਾਓ ਸੋ ਨਿਰ ਧਨ ਕਾਂਡੀਐ, ਜਿਸ ਨੋ ਵਿਸਰੈ ਨਾਓ ਸੋ ਜੋਨੀ ਹਾਂਡੀਐ, ਜਿਸ ਖਸਮ ਨਾ ਆਵੈ ਚਿੱਤ ਤਿਸ ਜਮ ਡੰਡ ਦੇ, ਜਿਸ ਖਸਮ ਨਾ ਆਵੀ ਚਿੱਤ ਰੋਗੀ ਸੇ ਗਣੇ, ਜਿਸ ਖਸਮ ਨਾ ਆਵੀ ਚਿੱਤ ਸੋ ਖਰੋ ਅਹੰਕਾਰੀਆ, ਸੋਈ ਦੁਹੇਲਾ ਜਗ ਜਿਨ ਨਾਉ ਵਿਸਾਰੀਆ। ਸਲੋਕ ਮਹੱਲਾ ਪੰਜਵਾ। ਤੈਡੀ ਬੰਦਸ ਮੈਂ ਕੋਈ ਨਾ ਡਿੱਠਾ, ਤੂੰ ਨਾਨਕ ਮਨ ਭਾਣਾ ਘੋਲ ਘੁਮਾਈ, ਤਿਸ ਮਿੱਤਰ ਵਿਚੋਲੇ ਜੈ ਮੇਲ ਕੰਤ ਪਛਾਣਾ। ਹਾਂਜੀ, ਇਹ ਪਾਠ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਮਹਾਂਪੁਰਖ ਜਿਵੇਂ ਕਰਦੇ ਹਨ, ਤੈਂਡੀ ਤੈਂਡਾ ਮੈਂਡਾ ਇਸ ਤਰ੍ਹਾਂ ਦੇ ਨਾਲ ਬਿੰਦੀਆਂ ਦੇ ਨਾਲ ਹੀ ਪਾਠ ਸ਼ੁੱਧ ਹਨ। ਅਤੇ ਦੂਜਾ ਜਿਹੜਾ ਹੈ ਬੰਦਸ ਦੱਦੇ ਦੇ ਨਾਲ ਹੈ, ਨਾ ਕਿ ਧੱਦੇ ਦੇ ਨਾਲ, ਅਤੇ ਇਸ ਕਰਕੇ ਪਾਠ ਬੰਦਸ ਹੀ ਕਰਨਾ ਹੈ। ਤੈਂਡੀ ਬੰਦਸ ਮੈਂ ਕੋਈ ਨਾ ਡਿੱਠਾ, ਤੂੰ ਨਾਨਕ ਮਨ ਭਾਣਾ, ਇਸ ਤਰ੍ਹਾਂ ਹੀ ਪਾਠ ਕਰਨਾ ਹੈ। ਤੈਡੀ ਬੰਦਸ ਮੈਂ ਕੋਈ ਨਾ ਡਿੱਠਾ, ਤੂੰ ਨਾਨਕ ਮਨ ਭਾਣਾ ਘੋਲ ਘੁਮਾਈ, ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ। ਮਹੱਲਾ ਪੰਜਵਾ। ਪਾਵ ਸੁਹਾਵੇ ਜਾਂ ਤੋ ਧਿਰ ਜੁਲਦੇ, ਸੀਸ ਸੁਹਾਵਾ ਚਰਣੀ ਮੁਖ ਸੁਹਾਵਾ, ਜਾਂ ਤੋ ਜਸ ਗਾਵੈ ਜੀਓ ਪਇਆ ਤੋ ਸਰਣੀ। ਪੌੜੀ ਮਿਲ ਨਾਰੀ ਸਤਸੰਗ ਮੰਗਲ ਗਾਵੀਆ, ਘਰ ਕਾ ਹੋਆ ਬੰਧਾਨ ਬਹੁੜ ਨਾ ਧਾਵੀਆ, ਬਿਨਠੀ ਦੁਰਮਤ ਦੁਰਤ ਸੋਏ ਕੂੜਾਵੀਆ, ਸੀਲਵੰਤ ਪ੍ਰਧਾਨ ਹਿਰਦੈ ਸਚਾਵੀਆ, ਅੰਤਰ ਬਾਹਰ ਇੱਕ ਇੱਕ ਰੀਤਾਵੀਆ, ਮਨ ਦਰਸ਼ਨ ਕੀ ਪਿਆਸ ਚਰਨ ਦਾਸਾਵੀਆ, ਸੋਭਾ ਬਣੀ ਸੀਗਾਰ ਖਸਮ ਜਾਂ ਰਾਵੀਆ, ਮਿਲੀਆ ਆਏ ਸੰਜੋਗ ਜਾਂ ਤਿਸ ਭਾਵੀਆ। ਸਲੋਕ ਮਹੱਲਾ ਪੰਜਵਾ। ਹੱਬ ਗੁਣ ਤੈਡੇ ਨਾਨਕ ਜੀਓ ਮੈਂ ਕੂ ਥੀਏ। ਮੈਂ ਪਾਠ ਉਚਾਰਨ ਕੀਤਾ ਹੈ ਮਿਲੀਆ ਆਏ ਸੰਜੋਗ, ਪਰ ਕਾਹਲੀ ਨਾਲ ਪਾਠੀ ਸਿੰਘ ਮਿਲਿਆ ਹੀ ਕਰ ਜਾਂਦੇ ਹਨ। ਇਹ ਆਪ ਜੀ ਨੇ ਪੌੜੀ ਦੀ ਅਖੀਰਲੀ ਪੰਕਤੀ, 15ਵੀਂ ਪੌੜੀ ਦੀ ਅਖੀਰਲੀ ਪੰਕਤੀ ਹੈ, ਸੋਭਾ ਬਣੀ ਸ਼ਿੰਗਾਰ ਖਸਮ ਜਾਂ ਰਾਵੀਆ,
मिलिया आए संजोग। बिहारी लगी है लल्ले नू, पर आम तौर ते सिहारी नाल ही पाठी सिंह काली नाल उच्चारण करते हैं, एक ख्याल रखना जी।